ਨਹੀਂ ਵੇਟ ਨੇ ਇਹਨੂੰ ਖਰਾਬ ਕਰਤਾ ਅੱਗੋਂ ਸਗੋਂ ਆ ਵੇ ਨਾ ਇਹ ਤਾਂ ਉਹਦਾ ਕਹਿਣਾ ਬਾਬਾ ਜੀ ਹੋਰ ਸੁਣਾਓ ਜੀ ਖਤਰਨਾਕ ਹੈ ਨਾਲ ਤਾਂ ਫੌਜੀ ਬੈਠੇ ਨੇ ਕਿੱਥੇ ਜੀ ਆ ਸਾਹਮਣੇ ਸਾਨੂੰ ਹਰ ਪਾਸੇ ਇਹੀ ਖਤਰਾ ਜੀ ਇਹ ਤੇ ਕੰਮ ਘਣਾ ਖਤਰਨਾਕ ਹੈ ਅਸੀਂ ਜੀਵਨ ਤੋਂ ਚਲਦੇ ਇੱਥੇ ਆਏ ਜੀ ਕੋਈ ਹੋਈ ਨਾ 7-8 ਸਾਲ ਬਾਅਦ ਜਾ ਤੁਸੀਂ ਨਹੀਂ ਜਾਇਆ ਕਰੋ ਪਰਾਂ ਦੀ ਇਹ ਆਪਾਂ ਉੱਥੇ ਜਾਂਦੇ ਹੀ ਨਹੀਂ ਪੀਰਕਣੀ ਰੋਡ ਤੇ ਉੱਥੋਂ ਫਿਰ ਵੀ ਨਜ਼ਰ ਆਉਂਦਾ ਅਗਰ ਉਧਰ ਗਿਆ ਉਹ ਤੋਂ ਸਾਹਮਣੇ ਵੇਖੋ ਵੈਸੇ ਅੱਗੇ ਨਾਲ ਬਿਹਤਰ ਹੋ ਗਿਆ ਕੰਮ थले की थी कहना ਹੱਥ ਆ ਗਿਆ ਸਾਡੀ रात नहीं थक के मूवी बन रही है जो 500 ਦਾ ਟੈਂਕ ਭਰਿੰਦਾ ਹੁੰਦਾ ਐਡਾ ਕਿ ਟੈਂਕ 500 ਚ ਪੈ ਜਾਂਦਾ ਚੈਨੀ ਦਾ ਵੇਖ ਲੈਣਾ ਉੱਥੇ ਰਾਣੇ ਦਾ मुर्शद की काल आ गई जी मुर्शद ਅਸੀਂ ਆ ਜਹਾਜ਼ ਦਾ ਆ ਰਹੇ ਚਾਮੜ ਵੀਰੇ ਚਾਮੜ ਜਹਾਜ਼ ਦਾ ਆ ਰਹੇ ਆ ਨਹੀਂ ਨਹੀਂ ਵੀਰ ਦੇ ਆ ਜਹਾਜ਼ ਨਹੀਂ ਬਣਾਇਆ ਆਵਾਜ਼ ਹੀ ਆ ਰਹੀ ਤੈਨੂੰ ਆਵਾਜ਼ ਹੀ ਆ ਰਹੀ ਤੈਨੂੰ हम एयरपोर्ट ते खड़े हैं ਆਵਾਜ਼ ਸਾਰੀ ਇੱਥੇ ਜਾਨੀ ਉੱਤੇ ਕਰ ਥੋੜੀਆਂ ਦੀ ਬੋਤਲ ਪਾਣੀ ਦੀ ਭਰ ਲਿਆ ਯਾਰ ਇੱਕ बोतल पानी ठंडा हैगा जी उत्ते ਆ ਤੇਰੇ ਪਿੰਡ ਕਲੋਨੀ ਚ ਚੁੱਡੀ ਜਾਂਦੇ ਜਹਾਜ਼ ਉਡਾਇਆ ਮੈਂ ਵੇਖ ਆ ਜਿਹੜੀ ਕਲੋਨੀ ਹੈਗੀ ਤੇਰੇ ਸਟਾਫ ਦੇ ਅਗਲੇ ਬੰਨੇ ਵੇਖ ਹੁਣ ਉੱਤੇ ਜਹਾਜ਼ ਉਡਿਆ ਫਿਰਦਾ ਬਾਬੇ ਨੂੰ ਵੇਖ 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 ਕੋਈ ਸੋਣਾ ਨਹੀਂ ਜਾਣ ओ किथे ले ਨਾ ਲੈ ਗਿਆ ਉੱਚਾ ਹੁਣ ਤੇ ਡਰੋਨ ਇਹਦੇ ਨਾਲ ਜ਼ਿਆਦਾ ਉੱਚੀ ਹਾਈਟ ਤੇ ਚਲਾ ਜਾਂਦਾ ਸੀ ਉਹ ਤਾਂ ਅੱਧਾ ਕਿਲੋਮੀਟਰ ਚਲਾਇਆ